ਇਹ ਤਸਵੀਰਾਂ ਖੰਨਾ ਚ ਬੇਖੌਫ ਘੁੰਮ ਰਹੇ ਤੇਂਦੂਏ ਦੀਆਂ ਨੇ ਜੋ ਕੈਮਰੇ ਚ ਕੈਦ ਹੋਇਆ। ਦਰਸਲ ਮੱਤੇਵਾੜਾ ਦੇ ਜੰਗਲਾਂ ਚੋਂ ਕੁਝ ਦਿਨਾਂ ਤੋਂ ਤੇਂਦੂਆ ਨਿਕਲ ਕੇ ਆਸ-ਪਾਸ ਦੇ ਪਿੰਡਾਂ ਜਾ ਰਿਹਾ ਹੈ, ਜਿਸ ਕਾਰਨ ਲੋਕ ਡਰੇ ਸਹਿਮੇ ਨੇ। ਮੱਤੇਵਾੜਾ ਦਾ ਜੰਗਲ ਕਰੀਬ 2000 ਏਕੜ ਚ ਫੈਲਿਆ ਹੋਇਆ ਹੈ, ਜਿਸ ਚ ਵੱਖ-ਵੱਖ ਤਰ੍ਹਾਂ ਦੇ ਜਾਨਵਰ ਰਹਿੰਦੇ ਨੇ। ਪਰ ਪਿਛਲੇ ਕੁਝ ਦਿਨਾਂ ਤੋਂ ਇੱਕ ਤੇਂਦੂਆ ਨਾਲ ਲੱਗਦੇ ਪਿੰਡ ਗੜੀ ਫਾਸਲ ਜਾ ਚੁੱਕਾ ਹੈ ਅਤੇ ਲੋਕਾਂ ਦੇ ਦੱਸੇ ਮੁਤਾਬਕ ਉਸਨੇ ਇੱਕ ਪਾਲਤੂ ਵੱਛੀ ਤੇ ਬੱਕਰੀ ਨੂੰ ਖਾ ਲਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹੁਣ ਡਰ ਸਤਾ ਰਿਹਾ ਕਿ ਉਹ ਕੋਈ ਮਨੁੱਖੀ ਜਾਨ ਨਾ ਲੈ ਲਏ। ਲੋਕਾਂ ਨੇ ਮੰਗ ਕੀਤੀ ਹੈ ਕਿ ਜੰਗਲਾਤ ਵਿਭਾਗ ਤੁਰੰਤ ਤੇਂਦੂਏ ਨੂੰ ਕਾਬੂ ਕਰੇ।